ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰੋ ਤੇ ਨਾਲ ਹੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਸਕਦੇ ਹੋ ਅਤੇ ਵੇਖ ਸਕਦੇ ਹੋ ਸਾਡੀ ਵੀਡੀਓਜ਼ ਸਭ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਪੰਜਾਬੀ ਟੈਲੈਂਟ ਆਫੀਸ਼ੀਅਲ YouTube ਚੈਨਲ ਤੇ। ਮੇਰਾ ਨਾਮ ਹੈ ਪ੍ਰਭਜੋਤ ਸਿੰਘ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਜਿਹੜੇ ਲਾਈਕਸ ਤੇ ਫੋਲੋਅਰਸ ਜਿਹੜੇ ਨੇ ਉਹ ਕਿੱਦਾਂ ਲਏ ਜਾਣ, ਕਿੱਦਾਂ ਰੀਅਲ ਲਏ ਜਾਣ ਮਤਲਬ। ਅਤੇ ਸਭ ਤੋਂ ਪਹਿਲਾਂ ਤਾਂ ਜਿਵੇਂ ਅੱਜ ਕੱਲ੍ਹ ਬਹੁਤ ਲੋਕ ਨੇ ਮੈਨੂੰ ਮੇਰੇ ਇੰਸਟਾਗ੍ਰਾਮ ਪੇਜ 'ਤੇ ਜਾਂ ਫੇਸਬੁੱਕ ਪੇਜ 'ਤੇ ਬੜੇ ਮੈਸੇਜ ਆਉਂਦੇ ਕਿ ਕਿੱਦਾਂ ਫੋਲੋਅਰਸ ਲਏ ਜਾਣ, ਠੀਕ ਹੈ। ਅਤੇ ਸਭ ਤੋਂ ਪਹਿਲੀ ਗੱਲ ਇਹੀ ਹੈ ਵੀ ਇਹ ਟਾਈਮ ਟੇਕਿੰਗ ਪ੍ਰੋਸੈਸ ਹੈਗਾ, ਇਹ ਇੱਦਾਂ ਨਹੀਂ ਹੈ ਵੀ ਇੱਕ ਦਿਨ 'ਚ ਤੁਹਾਨੂੰ ਕਿੰਨੇ ਫੋਲੋਅਰਸ ਮਿਲ ਜਾਣਗੇ, ਠੀਕ ਹੈ। ਅਨਟਿਲ ਤੁਸੀਂ ਉਹ ਐਕਟਰ ਜਿਹੜੀ ਉਹ ਪ੍ਰਿਆ ਹੋਣੇ ਚਾਹੀਦੇ ਹੋ, ਠੀਕ ਹੈ। ਅਤੇ ਦੂਸਰਾ ਹੈਗਾ ਕਿ ਜਾਂ ਤਾਂ ਪਹਿਲਾ ਤਰੀਕਾ ਹੈ ਜਾਂ ਤਾਂ ਲੋਕਾਂ ਨੂੰ ਫੋਲੋ ਕਰੀ ਜਾਓ, ਠੀਕ ਹੈ। ਜਿੰਨੇ ਲੋਕਾਂ ਨੂੰ ਫੋਲੋ ਕਰੀ ਜਾਓਗੇ ਉਹ ਤੁਹਾਨੂੰ ਬੈਕ ਫੋਲੋ ਕਰਨਗੇ, ਠੀਕ ਹੈ। ਜੇ ਮੰਨ ਲਓ 100, ਅੱਜ ਕੱਲ੍ਹ ਇੱਦਾਂ ਜੇ 100 ਲੋਕਾਂ ਨੂੰ ਵੀ ਕਰ ਦਿਓ ਨਾ ਫੋਲੋ, ਤਾਂ ਉਹਦੇ ਵਿੱਚੋਂ 20-25 ਲੋਕ ਤਾਂ ਬੈਕ ਫੋਲੋ ਕਰ ਹੀ ਦਿੰਦੇ ਆ, ਠੀਕ ਹੈ। ਇੱਕ ਤਾਂ ਇਹ ਤਰੀਕਾ ਹੈਗਾ, ਅਤੇ ਦੂਜਾ ਜਿਹੜਾ ਸਭ ਤੋਂ ਬੈਸਟ ਤਰੀਕਾ ਹੈਗਾ ਉਹ ਇਹੀ ਹੈਗਾ ਕਿ ਪੇਡ ਜਿਹੜੇ ਉਹ ਐਡਸ ਲਗਾਓ, ਠੀਕ ਹੈ। ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ 'ਤੇ ਐਡਸ ਲਗਾਓ, ਤਾਂ ਉਹਨਾਂ ਕਾਫੀ ਫੋਲੋਅਰ ਅਤੇ ਲਾਈਕਸ ਆ ਜਾਂਦੇ ਨੇ, ਠੀਕ ਹੈ। ਇਹ ਸਭ ਤੋਂ ਦੋ ਤਰੀਕੇ ਜਿਹੜੇ ਨੇ ਉਹ ਸਭ ਤੋਂ ਵਧੀਆ ਨੇ। ਜਾਂ ਤੀਸਰਾ ਹੈਗਾ ਵੀ ਹੈਸ਼ਟੈਗ ਯੂਜ਼ ਕਰੋ, ਕੋਈ ਵੀ ਪੋਸਟ ਜੇ ਅਪਲੋਡ ਕਰਨੀ ਹੈਸ਼ਟੈਗ ਯੂਜ਼ ਕਰੋ। ਕੋਈ ਵੀ ਪੋਸਟ ਟ੍ਰੈਂਡਿੰਗ 'ਤੇ ਚੱਲ ਰਹੀ ਹੈ ਨਾ ਉਹਨੂੰ ਤਾਂ ਪੋਸਟ ਕਰਨਾ ਹੀ ਕਰਨਾ, ਉਹਨੂੰ ਪੋਸਟ ਕਰਕੇ ਹੈਸ਼ਟੈਗ ਕਰੋ, ਲੋਕਾਂ ਨੂੰ ਮੈਨਸ਼ਨ ਕਰੋ, ਠੀਕ ਹੈ। ਜੇ ਤੁਹਾਡੇ 'ਚ ਕੋਈ ਕਿਸੇ ਕਿਸਮ ਦਾ ਕੋਈ ਟੈਲੈਂਟ ਹੈਗਾ ਕਿਸੇ ਪੇਜ 'ਤੇ, ਵੇਖੋ ਵੀ ਉਹ ਸ਼ਾਊਟ ਆਊਟ ਦੇ ਰਹੇ ਨੇ। ਕਈ ਫ੍ਰੀ ਵੀ ਸ਼ਾਊਟ ਆਊਟ ਦਿੰਦੇ, ਕਈ ਪੇਡ ਦਿੰਦੇ ਨੇ, ਅਤੇ ਕਈ ਫ੍ਰੀ 'ਚ ਵੀਡੀਓ ਅਪਲੋਡ ਕਰ ਦਿੰਦੇ। ਉਹਨਾਂ ਨਾਲ ਕੋਂਟੈਕਟ ਕਰੋ, ਉਹਨਾਂ ਨੂੰ ਕਹੋ ਵੀ ਸਾਡੀ ਵੀਡੀਓਜ਼ ਜਾਂ ਫੋਟੋ ਅਪਲੋਡ ਕਰੋ, ਅਤੇ ਜ਼ਿਆਦਾਤਰ ਮਤਲਬ ਕਰ ਦਿੰਦੇ ਹੁੰਦੇ ਅਪਲੋਡ। ਅਤੇ ਇਹ 3-4 ਤਰੀਕੇ ਨੇ ਜਿਨ੍ਹਾਂ ਤੁਸੀਂ ਫੋਲੋਅਰਸ ਅਤੇ ਲਾਈਕਸ ਜਿਹੜੇ ਲੈ ਸਕਦੇ ਨੇ। ਸਭ ਤੋਂ ਬੈਸਟ ਤਰੀਕਾ ਇਹੀ ਹੈਗਾ ਵੀ ਲੋਕਾਂ ਨੂੰ ਫੋਲੋ ਕਰੀ ਜਾਓ ਅਤੇ ਉਹ ਤੁਹਾਨੂੰ ਬੈਕ ਫੋਲੋ ਦੇਣਗੇ, ਠੀਕ ਹੈ। ਸਭ ਤੋਂ ਬੈਸਟ ਅਤੇ ਚੀਪ ਤਰੀਕਾ, ਕੋਈ ਪੈਸੇ ਨਹੀਂ ਲੱਗਦੇ, ਕੋਈ ਕੁਛ ਨਹੀਂ, ਬਸ ਕਿਸੇ ਵੀ ਪ੍ਰੋਫਾਈਲ 'ਤੇ ਲਾਈਕਸ ਦੇਖੋ ਕਿੰਨੇ ਨੇ, ਉੱਤੇ ਕਲਿੱਕ ਕਰਕੇ ਅਤੇ ਉਹਨਾਂ ਨੂੰ ਫੋਲੋ ਕਰੀ ਜਾਓ, ਠੀਕ ਹੈ। ਅਤੇ ਇੱਦਾਂ ਤੁਹਾਨੂੰ ਦਿਨ 'ਚ ਵੀ ਉਹ ਈਜ਼ਲੀ ਤੁਹਾਨੂੰ 50 ਕੁ ਫੋਲੋਅਰ 'ਤੇ ਮਿਲ ਹੀ ਜਾਣੇ ਆ। ਜਾਂ ਦੂਸਰਾ ਫਿਰ ਐਡਸ ਵਾਲਾ ਤਾਂ ਹੈ ਹੀ ਹੈ ਵੀ ਪੇ ਕਰੋ ਫੇਸਬੁੱਕ ਨੂੰ ਜਾਂ ਇੰਸਟਾਗ੍ਰਾਮ ਨੂੰ ਅਤੇ ਉਹਨੂੰ ਤੁਹਾਨੂੰ ਫੋਲੋਅਰਸ ਮਿਲ ਜਾਣਗੇ, ਠੀਕ ਹੈ ਜੀ। ਆਈ ਹੋਪ ਤੁਹਾਨੂੰ ਇਹ ਥੋੜ੍ਹਾ ਹੈਲਪ ਕਰੇਗਾ। ਬੜੇ ਜਾਣੇ ਮੈਨੂੰ ਪੁੱਛ ਰਹੇ ਸੀ ਬੜੇ ਦਿਨਾਂ ਤੋਂ, ਠੀਕ ਹੈ। ਅਤੇ ਇਹ ਮੈਂ ਸੋਚਿਆ ਇੱਕ ਵੀਡੀਓ ਬਣਾਵਾਂ ਇਹਦੇ ਉੱਤੇ, ਅਤੇ ਆਈ ਹੋਪ ਤੁਹਾਨੂੰ ਇਹ ਚੀਜ਼ ਹੈਲਪ ਕਰੇਗੀ ਅਤੇ ਤੁਹਾਨੂੰ ਫੋਲੋਅਰਸ ਅਤੇ ਲਾਈਕਸ ਜਲਦੀ ਮਿਲਣਗੇ। ਸੋ ਇਸੇ ਤਰ੍ਹਾਂ ਹੋਰ ਵੀਡੀਓਜ਼ ਦੇਖਣ ਲਈ ਇੱਕ ਤਾਂ ਕਮੈਂਟ ਕਰੋ ਜਿਸ ਤਰ੍ਹਾਂ ਦੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਅਤੇ ਨੀਚੇ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਇਹੋ ਜਿਹੀ ਵੀਡੀਓਜ਼ ਮੈਂ ਹੋਰ ਲੈ ਕੇ ਆਵਾਂਗਾ ਪੰਜਾਬੀ ਵਿੱਚ ਸਪੈਸ਼ਲੀ, ਤਾਂ ਕਿ ਸਾਰੇ ਪੰਜਾਬੀ ਆਡੀਅੰਸ ਨੂੰ ਸਮਝ ਆ ਸਕੇ। ਸਤਿ ਸ਼੍ਰੀ ਅਕਾਲ ਜੀ।